ਭਾਜੀ ਉਹਨੂੰ ਮਾਈਕ ਵੀ ਕੈਮਰਾ ਨਾਲ ਨਜ਼ਰ ਆਵੇ। पढ़ाई लिखाई कदों तक की थी तो? मेरा तो ओदा दिमाग फट रहा यार भरा, मैं तो तन पहला तो यार इस बंदे नु सलाम करदा। तुसी करो गलबात, करो करो, की कह रहे हो तुसी, करो गलबात। मेरा तो दिमाग आपदा फटिया पया कि मैं की करां की नहीं करां। बेटा मेरी गल सुन, ए वीरा जी मैं तुसी काजल भैन वाला केस देखा होना सारे ने ना, अज तक दा सब तो दिल दहलाण वाला केस सीगा ओ, किवें एक मेंटली अपसेट भैन दे नाल समझ गई। चलो ठीक है, चंगा भला रिक्शे वाला मतलब भैन मेंटली अपसेट सीगी ते बंदा चंगा भला सी ते मिसयूज कर रहा सी। अज ए वीर एक आटो वाले दी मिसाल बणया, ए भरा एक भैन नूं लेके आया इत्थे, जिहदी स्टोरी सुण के लिटरली ना 26 सालां दे विच मेरा दिमाग खराब हो चुका है कि ओहदी जिंदगी च की हो रिहा है। 24-25 सालों की उम्र लग रही है, कहीं मैं घरों भज के ब्याह कराया सी, नशे की तोड़ लगी पूरी चिट्टी। परेशान नहीं कर रहे बेटा, सरकार असी परेशान नहीं कर रहे बेटा, कुछ नहीं समझ आ रहा। असी तेरे भले लिए कह रहे हैं, परेशान नहीं तेनू कर रहे हैं, असी की लेना तेनू परेशान करके। सात पैना हो रहे हैं जी, जिहड़ी नशे दी तोड़, नशे दे विच छोटा जवाक लैके बस अड्डे ते जाके निगाह मार के देखो, नाल उहनां दे हस्बैंड भी की पता रीजनल है कि बनौटी है सानू नहीं पता। जो बट असी अकल दी सच्चाई अखां नाल देख रहे हैं, वो चिट्टे तोड़ के अपने जिसम नाल इस्तेमाल करवा के ते वो अपना नशा पूरा कर रहे हैं। हुण तू देख मंदी कि नहीं मंदी, ये मंदी कि नहीं मंदी, हुण ये तो मना लैने। वो मेरे नाल तो गल नहीं कर रही, इत्थे ही खड़े हो बई तुसीं, इत्थे इधर आ जाओ। हुण तू उत्थे नहीं चलेंगी जिथे रहना, फिर शामी इत्थे फिर आया करेंगी। हुण ते रोटी पानी किद्दां खानी फिर रात नूं? ते तू अपनी मम्मी मम्मी ना घर दिया ना मिलन दी कोशिश कीती? घर जाना तू अपने, असी कोशिश करिए तेरे घर दिन मनाइए। घर जाना ही नहीं, सेट किद्दां होएंगी तू? रोज गोली ले लिया करेंगी पक्का? फिर हुण अज तो इंजेक्शन नहीं लाएंगे? इंजेक्शन मिल दे कितों सी तैनूं, ये तो दस दे चल। बैठो वीर, दो मिनट करो गल। मेरा तो दिमाग फट गया भाई, इहदी गल सुन के किद्दां दे समाज दे विच असीं रह रहे हां, कोई समझ नहीं आ रही मैनूं। मतलब ब्लड प्रैशर, दिमाग दमूग पूरा हिलिया पिया कि किवें ओह इक भैण 24-25 साल दी, की ओहदी उमर है, किहड़े कम्मां चों पई होई है, इंजैक्शन ला ला के बाहवां दे हाल कीते पे बुरे, मतलब चीक निकली भी पूरी भाई कुल मिला के। मेरी एक सलाह है पंजाब सरकार नूं, उन्होंने बहुत वधिया डिसीजन लिता, पहला तो अपने सेहत मंत्री नूं सस्पेंड करके वाहवा हो गई दुनिया दे विच पूरी। सारे मान साहब आम आदमी पार्टी आम आदमी पार्टी कर रहे हैं, पर मैनूं हुण एक सवाल का जवाब दिओ कि बस ये करन नाल सरकार का हल हो जाएगा? ये करन नाल मरीज ठीक हो जाएंगे? ये करन नाल नशा मुक जाएगा? नहीं मुकेगा। तो मेरी सरकार अगे बेनती है कि अपने MLAs नूं उन्हां दा एरिया वंडो, पुलिस का थोड़ा जा सिस्टम सैट करो कि जिहड़ा नशे का चिट्टे का इन्ना वड्डी पद्धर ते कहर चल रहा। यार मैं उस भैण नाल गलबात कर रहा, आ बेचारा आटो वाला वीर कहिंदा वीरे यार उत्थे रो रही सीगी,
ਤੇ ਮੈਨੂੰ ਮਿਲ ਗਈ ਮੈਂ ਤੁਹਾਡੇ ਕੋਲ ਲਿਆ ਵੀਰੇ ਤੁਸੀਂ ਕਦੋਂ ਤੋਂ ਦੇਖ ਰਹੇ ਹੋ ਉਸ ਭੈਣ ਨੂੰ ਦੇਖੋ ਜੋ ਬੋਲਿਓ ਸੱਚ ਬੋਲਿਓ ਭਾਜੀ ਮੈਂ ਇਹਨਾਂ ਨੂੰ ਘੱਟ ਤੋਂ ਘੱਟ ਮਹੀਨੇ ਤੋਂ ਦੇਖ ਰਿਹਾ ਵਾਂ ਅੱਛਾ ਮਿਲ ਗਈ ਸਾਡੇ ਆਟੋ 'ਚ ਆ ਜਾਂਦੀ ਹੈ ਕਈ ਵਾਰੀ ਕਹਿ ਦਿੰਦੀ ਚਾਹ ਪਾਣੀ ਪਿਲਾ ਦੇ ਚਾਹ ਪਾਣੀ ਪਿਲਾ ਦਿੰਦੇ ਹਾਂ ਅੱਜ ਰੋ ਰਹੀ ਸੀ ਕਹਿੰਦੀ ਮੈਨੂੰ 200 ਰੁਪਈਆ ਦੇ ਦਿਓ ਮੈਂ ਉਹਨਾਂ ਨੂੰ ਕਿਹਾ ਕੀ ਕਰਨਾ ਪਹਿਲਾਂ ਤਾਂ ਕਹਿੰਦੀ ਮੇਰੇ ਘਰ ਆਟਾ ਨਹੀਂ ਹੈਗਾ ਬਾਅਦ 'ਚੋਂ ਕਹਿੰਦੀ ਮੈਨੂੰ ਤੋੜ ਲੱਗਦੀ ਪਈ ਹੈ ਮੈਂ ਨਸ਼ਾ ਕਰਨਾ ਮੇਰੇ ਨੂੰ ਬਹੁਤ ਜ਼ਿਆਦਾ ਮੈਂ ਕੁਛ ਹੋਰ ਹੁੰਦਾ ਪਿਆ ਮੈਂ ਉਹਨਾਂ ਦਾ ਤੁਸੀਂ ਨਸ਼ਾ ਛੱਡਣਾ ਚਾਹੁੰਦੇ ਆ ਕਹਿੰਦੇ ਹਾਂਜੀ ਮੈਂ ਚੱਲ ਨਮੋਲ ਵੀਰ ਕੋਲ ਤੁਹਾਨੂੰ ਲੈ ਕੇ ਜਾਂਦਾ ਵਾਂ ਉਹ ਤੁਹਾਡਾ ਹੱਲ ਕਰਨਗੇ ਇੱਥੇ ਲੈ ਕੇ ਆਇਆ ਅਤੇ ਉਹ ਕਹਿੰਦੀ ਮੈਂ ਇੱਥੇ ਸੈਂਟਰ 'ਚ ਨਹੀਂ ਰਹਿਣਾ ਚਾਹੁੰਦੀ ਵੈਸੇ ਮੈਨੂੰ ਦਵਾਈ ਦੇ ਦਿਆ ਕਰੋ ਮੈਂ ਉਹ ਜਾ ਕੇ ਲੈ ਜਾ ਕਰੂੰਗੀ ਅਤੇ ਘਰ ਬਹਿ ਕੇ ਛੱਡੂੰਗੀ ਜਿਹਨੇ ਪਹਿਲਾਂ ਹੀ ਨਹੀਂ ਛੱਡਿਆ ਤਾਂ ਹੁਣ ਭਾਅ ਜੀ ਨੇ ਕੀ ਕਰਨਾ 24-25 ਸਾਲ ਦੀ ਉਮਰ ਹੈ ਯਾਰ ਇਹਦੇ ਨਾਲ ਲੋਕ ਮਤਲਬ ਜਿੱਦਾਂ ਇਹ ਕਹਿੰਦੇ ਕੋਈ ਘਰ ਬਾਰ ਹੈ ਨਹੀਂ ਇਹਦੇ ਨਾਲ ਲੋਕ ਉਹਨਾਂ ਨੂੰ ਮੈਂ ਕਹਿ ਕੇ ਆਇਆ ਮੈਂ ਕਿਹਾ ਭਾਈ ਨੂੰ ਪੁੱਛ ਕੇ ਤੁਹਾਡਾ ਸੈਂਟਰ ਕਿੱਥੇ ਹੈ ਅਤੇ ਤੁਹਾਨੂੰ ਉੱਥੋਂ ਦਵਾਈ ਲਿਆਉਣੀ ਪੈਣੀ ਹੈ ਕਹਿੰਦੀ ਮੈਂ ਉੱਥੇ ਵੀ ਚਲੀ ਜਾਇਆ ਕਰੂੰਗੀ ਦਵਾਈ ਲਿਆਉਣੀ ਮੈਂ ਹੁਣ ਪਰਚੀ ਲਿਖਾ ਉੱਥੇ ਕਿੰਨੀਆਂ ਕੁ ਵੀਰੇ ਕੁੜੀਆਂ ਹੋਰ ਨੇ ਉੱਥੇ 5-7 ਕੁੜੀਆਂ ਹੋਰ ਹੈਗੀਆਂ ਭਾਅ ਜੀ ਜੋ ਨਸ਼ੇ ਦੇ ਰਸਤੇ ਪਤਾ ਨਹੀਂ ਕੀ ਕੁਛ ਕਰਦੀਆਂ ਵਾ ਕਿਉਂਕਿ ਮੇਰੀਆਂ ਮਾਵਾਂ ਭੈਣਾਂ ਬੈਠੀਆਂ ਇਹਨਾਂ ਸਾਹਮਣੇ ਮੈਂ ਕੁਛ ਬੋਲ ਨਹੀਂ ਸਕਦਾ ਕਿਉਂਕਿ ਮੇਰੇ ਘਰੇ ਵੀ ਮਾਵਾਂ ਭੈਣਾਂ ਹੈਗੀਆਂ ਵਾ ਅਤੇ ਇਹੋ ਜਿਹਾ ਕੁਛ ਕਰਦੀਆਂ ਬਹੁਤ ਸ਼ਰਮ ਵਾਲੀ ਗੱਲ ਆ ਜੋ ਆਪਣੇ ਨਸ਼ੇ ਲਈ ਇਹ ਕੁਛ ਕਰਦੀਆਂ ਪਈਆਂ ਤੁਹਾਡਾ ਨਾਮ ਕੀ ਹੈ ਮੇਰਾ ਨਾਮ ਬੋਬੀ ਅਰੋੜਾ ਮੈਂ ਇਸ ਬੋਬੀ ਅਰੋੜੇ ਦੀ ਪਹਿਲਾਂ ਤਾਂ ਦਾਤ ਦਿੰਦਾ ਇਹਦੀ ਸੋਚ ਦੀ ਕਿ ਇਹਨੇ ਇੰਨਾ ਵੱਡਾ ਜਿਗਰਾ ਕਰਕੇ ਇੱਥੇ ਪਹੁੰਚਿਆ ਕਿਉਂਕਿ ਸਮਾਜ ਦੇ ਵਿੱਚ ਜਿੱਥੇ ਬੁਰਾਈਆਂ ਹੈਗੀਆਂ ਤੁਸੀਂ ਦੇਖਦੇ ਹੀ ਹੋ ਅਸੀਂ ਵੀਡੀਓਜ਼ ਵਿੱਚ ਦਿਖਾਉਂਦੇ ਰਹਿੰਦੇ ਇੱਕ ਛਾਈਆਂ ਦਾ ਇਹ ਵੀ ਰੂਪ ਹੈ ਪਰ ਹੁਣ ਗੱਲ ਇਹ ਹੈ ਕਿ ਮੈਨੂੰ ਸਮਝ ਨਹੀਂ ਆ ਰਹੀ ਕਿ ਉਸ ਭੈਣ ਦੀ ਕਿਉਂਕਿ ਉਹ ਰੋ ਰਹੀ ਹੈ ਅਤੇ ਕਹਿ ਰਹੀ ਹੈ ਕਿ ਤੁਸੀਂ ਮੇਰੇ ਕੋਲ ਅਫਸਰ ਬਣਾਉਣਾ ਮੈਨੂੰ ਜਿਹੜੀ ਮੇਰੀ ਇੰਨੀ ਜਾਂਚ ਪੜਤਾਲ ਕਰ ਰਹੇ ਹੋ ਨਾ ਉਹ ਆਪਣਾ ਘਰ ਬਾਰ ਦੱਸ ਰਹੀ ਹੈ ਨਾ ਉਹ ਕਿੱਥੇ ਰਹਿੰਦੀ ਹੈ ਇਹ ਦੱਸ ਰਹੀ ਹੈ ਉਹਦਾ ਕੀ ਹੈ ਕਿਉਂਕਿ ਮੈਨੂੰ ਜਿੱਦਾਂ ਜਿਹੜੇ ਸਾਡੇ ਭੈਣ ਗਾਈਡ ਕਰਦੇ ਆ ਸਾਰਾ ਨਸ਼ਿਆਂ ਦਾ ਉਹ ਕਹਿ ਰਹੇ ਨੇ ਕਿ ਨਸ਼ੇੜੀ ਬੰਦਾ ਜਦੋਂ ਤੋੜ 'ਚ ਹੁੰਦਾ ਨਾ ਉਦੋਂ ਇਹ ਬੰਦੇ ਨੂੰ ਬੰਦਾ ਨਹੀਂ ਸਮਝਦਾ ਤਾਂ ਭੈਣੇ ਕਿੰਨੀ ਕੁ ਉਹਨਾਂ ਨੇ ਨੌਲੇਜ ਦਿੱਤੀ ਮਾੜੀ ਤੁਸੀਂ ਵੀ ਗਾਈਡ ਕਰ ਦਿਓ ਆ ਜਾਓ ਮਾਸਕ ਦੇ ਦਿਓ ਬੇਟਾ ਇੱਕ ਦੀਦੀ ਨੂੰ ਮਾਈਕ ਦੇ ਦਿਓ ਵੀਰੇ ਉਹਨਾਂ ਨੂੰ ਵੀਡੀਓ ਅੱਗੇ ਨਹੀਂ ਆਉਣਗੇ ਮਾਈਕ ਲਾ ਲਓ ਤੁਸੀਂ ਮੈਂ ਤਾਂ ਆਪ ਹੈਰਾਨ ਹੋਇਆ ਪਿਆ ਯਾਰ ਮੈਂ ਕੀ ਬੋਲਾਂ ਕੀ ਨਹੀਂ ਬੋਲਾਂ ਸਮਝ ਨਹੀਂ ਆ ਰਹੀ ਕਿ ਬਿਨਾਂ ਹੁਣ ਜੇ ਇਸ ਭੈਣ ਨੂੰ ਇੱਦਾਂ ਹੀ ਗਾਈਡ ਕਰਕੇ ਤਾਂ ਨਸ਼ਾ ਛੱਡਣਾ ਨਹੀਂ ਔਰ ਜੇ ਇਹਨੂੰ ਸਿਵਲ 'ਚੋਂ ਸਵੇਰੇ ਦਵਾਈ ਲੈ ਦੇ ਕਿਉਂਕਿ ਅਸੀਂ ਤਾਂ ਕੋਈ ਦਵਾਈ ਦਿੰਦੇ ਨਹੀਂ ਦਵਾਈ ਤਾਂ ਸਿਵਲ ਵਾਲੇ ਹੀ ਦੇਣਗੇ ਪਰ ਇਹ ਸਵੇਰੇ ਕਿੱਥੋਂ ਰੋਜ਼ ਸਿਵਲ ਲੈਣ ਜਾਇਆ ਕਰੇਗੀ ਸਿਵਲ ਆ ਜਾਇਆ ਕਰੇਗੀ ਸਵੇਰੇ 9 ਵਜੇ ਯਾਰ ਉਸ ਤੋਂ ਬਾਅਦ ਜੇ ਸਵੇਰੇ ਸਿਵਲ ਤੋਂ ਦਵਾਈ ਲੈ ਜਾਇਆ ਕਰੇਗੀ ਇਹਦਾ ਕੋਈ ਘਰ ਬਾਰ ਹੈ ਨਹੀਂ ਤਾਂ ਨਸ਼ਾ ਕਿੱਦਾਂ ਛੱਡੇਗੀ ਸ਼ਾਮ ਨੂੰ ਫਿਰ ਕੋਈ ਇਹਨੂੰ ਇੰਜੈਕਸ਼ਨ ਲਵਾ ਦੇਗਾ ਇਹ ਤਾਂ ਹੁਣ ਅੱਧੇ ਘੰਟੇ ਤੱਕ ਦੇਖ ਲੈਂਦੇ ਜੇ ਕਿਸੇ ਨੇ ਪੈਸਾ ਪੂਆ ਦੇ ਦਿੱਤਾ ਵਾ ਮਜਬੂਰੀ 'ਚ ਕੀ ਕੁਛ ਨਹੀਂ ਕਰਦੀ ਦੁਨੀਆ ਅਤੇ ਉਹਨੇ ਆਪਦਾ ਨਸ਼ਾ ਪੂਰਾ ਕਰ ਲਿਆ ਨਹੀਂ ਛੱਡਣਾ ਬਈ ਛੱਡਣਾ ਹੁੰਦਾ ਤਾਂ ਬੰਦਾ ਸੈਂਟਰ ਜਾਂਦਾ ਵਾ ਉਹ ਦੀਦੀ ਉਹਨੂੰ ਚੰਗੀ ਤਰ੍ਹਾਂ ਆਪਣੇ ਸਮਝ ਕੇ ਭੈਣ ਸਮਝ ਕੇ ਕੀ ਭੈਣੇ ਆ ਜਾਓ ਕੀ ਭੈਣੇ ਦੱਸਿਆ ਉਹਨੇ ਬੈਠੀ ਪਿਛਲੇ ਅੱਧੇ ਘੰਟੇ ਤੋਂ ਤੁਹਾਡੇ ਨਾਲ ਲਵ ਮੈਰਿਜ ਕਰਾਈ ਸੀ ਉਹ ਕਹਿੰਦੀ ਲਵ ਮੈਰਿਜ ਕਰਾ ਕੇ ਮਤਲਬ ਮੁੰਡੇ ਨਾਲ ਰਹਿਣ ਚਲੀ ਗਈ ਥੋੜ੍ਹਾ ਕੁ ਟਾਈਮ ਹੋ ਰਿਹਾ ਮਤਲਬ ਫਿਰ ਉਸ ਤੋਂ ਬਾਅਦ ਕਹਿੰਦੀ ਛੱਡ ਗਿਆ ਉਹ ਤਾਂ ਫਿਰ ਕੁਛ ਹੈ ਨਹੀਂ ਸੀ ਉਹਦੇ ਕੋਲ ਪੈਸਾ ਪੂਸਾ ਹੈ ਨਹੀਂ ਸੀਗਾ ਫਿਰ ਕਹਿੰਦੀ ਮੈਂ ਪੁਲ ਥੱਲੇ ਮਤਲਬ ਇੱਥੇ ਬੱਸ ਅੱਡੇ 'ਤੇ ਰਹਿੰਦੀ ਹਾਂ ਔਰ ਕਹਿੰਦੀ ਘੱਟੋ ਘੱਟ ਉੱਥੇ 20-30 ਕੁੜੀਆਂ ਹੈਗੀਆਂ ਆ ਜਿਹੜੀਆਂ ਚਿੱਟੇ ਦਾ ਸ਼ਿਕਾਰ ਹੈ ਨਸ਼ਾ ਕਰਦੀਆਂ ਸਾਰੀ ਦਿਹਾੜੀ ਕੰਮ ਕਰਦੀਆਂ ਜਾਂ ਕੁਛ ਗਲਤ ਕਰਦੀਆਂ ਆ ਅਤੇ ਰਾਤ ਨੂੰ ਉੱਥੇ ਸੌਂਦੀਆਂ ਆ ਮੇਰੇ ਕੋਲ ਹੈ ਹੀ ਨਹੀਂ ਬੋਲਣ ਨੂੰ ਕੀ ਕੀਤਾ ਜਾਵੇ ਉਹਨੂੰ ਕਿੱਧਰ ਗਿਆ ਭਗਵੰਤ ਮਾਨ ਨਸ਼ਿਆਂ ਨੂੰ ਕੋਈ ਰੋਕ ਨਹੀਂ ਸਰਕਾਰਾਂ ਆਪਣੀਆਂ ਬਸ ਲੁੱਟਣ ਖਾਂਦੀਆਂ ਠੇਕਿਆਂ ਦੇ ਸ਼ਰਾਬਾਂ ਦੇ ਠੇਕੇ ਨਹੀਂ ਹੋਏ ਬਾਹਰੋਂ ਬਾਅਦ ਰੁਪਈਏ ਲੈ ਕੇ ਖਾ ਲਏ ਇਹ ਰੁਪਈਏ ਲੈ ਕੇ ਖਾਣ ਜੋਗੇ ਨਾ ਸੜਕਾਂ ਦੇ ਪੈਸੇ ਲੱਗ ਰਹੇ ਧੀਆਂ ਭੈਣਾਂ ਲੋਕਾਂ ਦੇ ਘਰ ਉੱਜੜ ਰਹੇ ਆ ਕਿੱਥੇ ਗਏ ਆ ਕਿੱਥੇ ਗਏ ਝਾੜੂ ਵਾਲੇ ਕਹਿੰਦੇ ਸਮਾਰਟ ਸਿਟੀ ਵਧਾਵਾਂਗੇ ਕਿੱਥੇ ਗਏ ਆਪਣੇ ਸਮਾਰਟ ਸਿਟੀ ਕੁਛ ਨਹੀਂ ਹੈ ਯਾਰ ਬਾਈ ਇੱਕ ਆਮ ਬੰਦਾ ਤੜਪ ਰਿਹਾ ਯਾਰ ਅਸੀਂ ਵੀ ਉਹਦੀ ਹੈਲਪ ਕਰਨਾ ਚਾਹ ਰਹੇ ਹਾਂ ਪਰ ਇਸ ਟਾਈਮ ਆਟੋ 'ਚ ਬੈਠੀ ਹੈ ਪੂਰੀ ਤੋੜ ਲੱਗੀ ਹੋਈ ਹੈ ਕਿਸੇ ਦੀ ਭੈਣ ਇੱਥੇ ਮਰ ਜਾਵੇ ਅਤੇ ਉਹਨੂੰ ਆਪਾਂ ਦੇਖ ਦੇਖ ਹੱਸੀ ਜਾਈਏ ਫਿਰੇ ਲਾਹਨਤ ਆਪਣੇ ਇਨਸਾਨੀਅਤ ਦੇ ਜੀਣ ਦੇ ਅਤੇ ਫਿਰੇ ਲਾਹਨਤ ਸਰਕਾਰਾਂ ਦੇ ਜਿਹੜੇ ਲਾ ਕੇ ਆਪਦੇ ਏਸੀ ਥੱਲੇ ਸੁੱਤੇ ਪਏ ਲੋਕਾਂ ਦੀਆਂ ਭੈਣਾਂ ਸੜਕਾਂ ਤਾਂ ਸੁਣਦੀਆਂ ਫਿਰ ਪਰ ਭਰਾ ਦੇਖੋ ਨਾ ਲੋਕ ਤਾਂ ਹੁਣ ਤੁਸੀਂ ਵੀ ਐਜ਼ ਇੱਕ ਆਮ ਪਬਲਿਕ ਹੋ ਕਿੰਨਾ ਜ਼ੋਰ ਲਾ ਰਹੇ ਹੋ ਉਹਦੀ ਹੈਲਪ ਲਈ ਮੈਂ ਵੀ ਆਮ ਪਬਲਿਕ ਹਾਂ ਮੈਂ ਕੋਈ ਪਾਵਰ 'ਚ ਤਾਂ ਹੈ ਨਹੀਂ ਕਿ ਇਹਨੂੰ ਪੁੱਛਾਂ ਕਿੱਥੋਂ ਨਸ਼ਾ ਲੈਣੀ ਆ ਉਹਨੂੰ ਚੱਕ ਕੇ ਜੇਲ੍ਹ ਕਰਦਾ ਜਾਂ ਇਹਦੇ ਲਈ ਇਹਨੂੰ ਲੁਧਿਆਣੇ ਸੈਂਟਰ ਖੋਲਦਾ ਗੱਲ ਇਹ ਕਿ ਅਸੀਂ ਵੀ ਆਮ ਪਬਲਿਕ ਮਦਦ ਕਰਨਾ ਚਾਹੁੰਦੇ ਹਾਂ ਪਰ ਗੱਲ ਉਹੀ ਆ ਜਾਂਦੀ ਹੈ ਸਰਕਾਰ ਹੈ ਜਿਹੜੀ ਉਹ ਹਰ ਸ਼ਹਿਰ ਦੇ ਵਿੱਚ ਸੈਂਟਰ ਖੋਲ੍ਹੇ ਇੱਕ ਕੁੜੀਆਂ ਵਾਸਤੇ ਅਲੱਗ ਮੁੰਡਿਆਂ ਵਾਸਤੇ ਅਲੱਗ ਹੈਗੀ ਤਾਂ ਸ਼ਰਮ ਵਾਲੀ ਗੱਲ ਇਸ ਨਸ਼ਿਆਂ ਦੇ ਸੈਂਟਰ ਦਾ ਵੀ ਕਹਿ ਲਓ ਕਿ ਨੀਂਹ ਪੱਥਰ ਇੱਕ ਮਹਾਨਸਤੀ ਕੋਲ ਹੀ ਰੱਖਣਾ ਚਾਹੀਦਾ ਮੈਂ ਵੀਰੇ ਇੱਕ ਗੱਲ ਕਹਿਣਾ ਚਾਹੂੰਗੀ ਕਿ ਮੈਂ ਪੂਰਾ ਸਰਚ ਕੀਤਾ ਕਿ ਆਪਣੇ ਪੂਰੇ ਪੰਜਾਬ 'ਚ ਸੈਂਟਰ ਹੀ ਹੈ ਨਹੀਂ ਕੁੜੀਆਂ ਦਾ ਉਹ ਤੁਹਾਡਾ ਭਲਾ ਸਿਰਫ ਇੱਕ ਕਪੂਰਥਲੇ ਸਰਕਾਰੀ ਸੈਂਟਰ ਹੈ ਹੋਰ ਕਿਤੇ ਵੀ ਕੁੜੀਆਂ ਦਾ ਸੈਂਟਰ ਨਹੀਂ ਹੈ ਜੇ ਕੁੜੀਆਂ ਨੂੰ ਜਾਣਾ ਭੇਜਣਾ ਤਾਂ ਦਿੱਲੀ ਭੇਜਣਾ ਪੈਂਦਾ ਹੈ ਕਿਤੇ ਵੀ ਨਹੀਂ ਹੈਗਾ ਕੁੜੀਆਂ ਦੇ ਨਸ਼ਾ ਛੱਡਣ ਦੇ ਸੈਂਟਰ ਹੀ ਹਨ ਪੂਰੇ ਪੰਜਾਬ ਪ੍ਰਾਈਵੇਟ ਹੈਗੇ ਨੇ ਫ੍ਰੀ ਹੈ ਨਹੀਂ ਸਰਕਾਰ ਵੱਲੋਂ ਹਾਂ ਨਹੀਂ ਹੈਗੇ
ਪ੍ਰਾਈਵੇਟ ਵੀ ਨਹੀਂ ਹੈਗੇ ਪ੍ਰਾਈਵੇਟ ਵੀ ਹਨ ਹਾਂ ਜੇ ਹੈਗਾ ਵੀ ਹੈ ਕੋਈ ਕੱਦਾ ਤਾਂ ਇੰਨਾ ਕਿਹਾ ਕਿ ਲੋਕਾਂ ਦੀ ਪਹੁੰਚ ਤੋਂ ਹੀ ਪਰੇ ਅਫੋਰਡੇਬਲ ਮਤਲਬ 20 25 ਰੁਪਏ ਮਹੀਨੇ ਦਾ ਨਹੀਂ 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 35000 ਰੁਪਏ ਤੋਂ ਸਟਾਰਟਿੰਗ ਮੈਂ ਸਾਰਾ ਸਰਚ ਕੀਤਾ ਇਸ ਚੀਜ਼ ਨੂੰ 35000 ਰੁਪਏ ਮਹੀਨੇ ਦਾ ਖਰਚਾ ਜੀ ਬਿਲਕੁਲ ਹੁਣ ਜਿੱਦਾਂ ਆ ਪੈਣ ਨੂੰ ਸੀ ਜੇ ਸੈਂਟਰ ਭੇਜਣਾ ਹੋਵੇ ਤਾਂ 35000 ਰੁਪਏ ਮਹੀਨਾ ਪ੍ਰਾਈਵੇਟ ਦੇ ਸਾਨੂੰ ਦੇਣਾ ਸਾਨੂੰ ਦੇਣਾ ਪਏਗਾ ਸਰਕਾਰ ਤਾਂ ਡੰਡੋਰਾ ਪੇਟ ਰਹੀ ਹੈ ਜੀ ਨਸ਼ਾ ਖਤਮ ਕਰਤਾ ਮਤਲਬ ਇੱਕ ਵਾਰੀ ਫੇਰ ਕੋਸ਼ਿਸ਼ ਕਰੀਏ ਆਪਾਂ ਪੈਣ ਨੂੰ ਮਨਾਉਣ ਦੀ ਐਂਡ ਐਂਡਲੀ ਟਰਾਈ ਕਰ ਲਓ ਇੱਕ ਵਾਰੀ ਮੇਰੇ ਨੂੰ ਸੁਣਨਾ ਨਹੀਂ ਕਰ ਕਰੋ ਇੱਕ ਵਾਰੀ ਟਰਾਈ ਉਹਨੂੰ ਮਨਾ ਯਾਰ ਕਿਆ ਯਾਰ ਐਦਾਂ ਪਤਾ ਕਿਉਂ ਉਹਨਾਂ ਨੂੰ ਆਪਾਂ ਇਸ ਤਰੀਕੇ ਦੇ ਲਿਜਾ ਸਕਦੇ ਹਾਂ ਚੱਲ ਤੈਨੂੰ ਸੈਂਟਰ ਚੱਲੀਏ ਤੇ ਦਵਾਈ ਦਵਾ ਪੁੱਛੋ ਫਿਰ ਉਹਨੂੰ ਪੁੱਛੋ ਉਹ ਕਹਿੰਦੇ ਜਾਣ ਨੂੰ ਪਿਆਰ ਇਹਨੂੰ ਪੁੱਛੋ ਫਿਰ ਤੈਨੂੰ ਹੁਣੀ ਇਹਨੂੰ ਪੁੱਛੋ ਤੈਨੂੰ ਹੁਣੀ ਸੈਂਟਰ ਲੈ ਜਾਈਏ ਤੇ ਉੱਥੇ ਜਾ ਕੇ ਦਵਾਈ ਲੈ ਕੇ ਆ ਜਾਏਗੀ ਦਵਾਈ ਲੈ ਕੇ ਆ ਜਾਏਗੀ ਨਾ ਤੁਸੀਂ ਕਿਹਾ ਨਾ ਹੁਣ ਹੁਣੀ ਜਾਣਾ ਦਵਾਈ ਲੈਣ ਕੇ ਸਵੇਰੇ ਜਾਣਾ ਹੁਣੀ ਚੱਲ ਜਾਏਗੀ ਤੇ ਫਿਰ ਦਵਾਈ ਲੈ ਕੇ ਉੱਥੋਂ ਆ ਜਾਏਗੀ ਇਹ ਵੀਰ ਤੇਰੇ ਨਾਲ ਹੀ ਚੱਲੇਗਾ ਇਹਦੇ 'ਤੇ ਤਾਂ ਵਿਸ਼ਵਾਸ ਹੈਗਾ ਮੇਰੇ 'ਤੇ ਤਾਂ ਕਰਦੀ ਨਹੀਂ ਮੈਂ ਤਾਂ ਤੁਹਾਨੂੰ ਡਾਕਟਰ ਬਣਾਉਣਾ ਅਫਸਰ ਨਹੀਂ ਉਹ ਵੀ ਭਰਾ ਉਹ ਮੇਰੇ ਤੋਂ ਵੱਡਾ ਵਾ ਠੀਕ ਹੈ ਹੁਣ ਰੋਟੀ ਖਾ ਕੇ ਚੱਲੀਏ ਕਿ ਅੱਧੀ ਚੱਲੇਗੀ ਰੋਟੀ ਖਾ ਲੈਂਦੇ ਆਪਾਂ ਰੋਟੀ ਮੰਗਾ ਦਿੰਦਾ ਮੈਂ ਇੱਥੇ ਰੋਟੀ ਖਾ ਲੈ ਰੋਟੀ ਖਾ ਲਈ ਖਾਣੀ ਆ ਤੇਰਾ ਨਾਮ ਕੀ ਸੀਗਾ ਨਹੀਂ ਖਾਦੀ ਤਨੂ ਤਨੂ ਨਾਮ ਹੈ ਤੇਰਾ ਹਾਂਜੀ ਤੇ ਰੋਟੀ ਮੰਗਾਉਂਦੇ ਫਿਰ ਆਪਾਂ ਕਰਦੇ ਆ ਠੀਕ ਹੈ ਰੋਟੀ ਖਾ ਕੇ ਫਿਰ ਆਪਾਂ ਚੱਲਦੇ ਠੀਕ ਹੈ ਹੁਣ ਠੀਕ ਹੈ ਆ ਜਾ ਅੰਦਰ ਖਰਚਾ ਪਾਣੀ ਵੀ ਹੈ ਨਹੀਂ ਥੋੜਾ ਬਾਅਦ ਖਰਚਾ ਪਾਣੀ ਇੰਜੈਕਸ਼ਨ ਵਾਸਤੇ ਦੇ ਦਾਂ ਫਿਰ ਇਹਨੂੰ ਹੋਰ ਨਹੀਂ ਨਹੀਂ ਹਾਂ ਵੈਸੇ ਹੀ ਹੁੰਦੇ ਕੋਈ ਨਹੀਂ ਇਹਨੂੰ ਪੈਸੇ ਦੀ ਪੈਸੇ ਛੱਡ ਕੇ ਇਹਨੂੰ ਜਿਹੜੀ ਚੀਜ਼ ਚਾਹੀਦੀ ਹੈ ਦੁਨੀਆ ਦੀ ਸ਼ਹਿ ਚਾਹੀਦੀ ਮੈਂ ਲੈ ਕੇ ਦਵਾਂ ਜੋ ਵੀ ਚਾਹੀਦਾ ਲੈ ਕੇ ਦਵਾਂ 500 ਦੀ ਜਗ੍ਹਾ 5000 ਰੁਪਏ ਦਾ ਸਮਾਨ ਲੈ ਦੂੰਗਾ ਇਹਨੂੰ ਪੈਸੇ ਨਹੀਂ ਦੇਣੇ ਆਪਾਂ ਠੀਕ ਹੈ ਭੈਣੇ ਮੈਂ ਦੇ ਦੂੰਗਾ ਤੈਨੂੰ ਜੋ ਫਿਰ ਤੂੰ ਦੇ ਦੇਗਾ ਤੂੰ ਪੈਸੇ ਕਿਉਂ ਦੇਗਾ ਉਹ ਚੱਲ ਘਰੇ ਕਹਿੰਦੀ ਆਟਾ ਉਟਾ ਨਹੀਂ ਸੀ ਤਾਂ ਅੱਛਾ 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 ਘਰੇ ਆਟਾ ਹੈ ਨਹੀਂ ਘਰ ਕੌਣ ਕੌਣ ਹੈ ਘਰ ਹੈ ਕਿੱਥੇ ਇਹਨੂੰ ਆਟਾ ਲੈ ਦਿੰਦੇ ਫਿਰ ਆਟਾ ਲੈ ਦਿੰਦੇ ਘਰ ਕਿੱਥੇ ਵੀਰੇ ਉਹ ਵਿਚਾਰੀ ਇਸ ਟਾਈਮ ਪੂਰੇ ਗੁੱਸੇ 'ਚ ਹੈ ਤੇ ਪੂਰੀ ਚੀਕ ਕਰਾ ਰਹੀ ਹੈ ਪੂਰੀ ਗੁੱਸੇ 'ਚ ਆ ਉਹ ਪੂਰੀ ਤੋੜ 'ਚ ਬੈਠੀ ਹੈ ਪਰ ਗੱਲ ਇਹੀ ਆ ਜਾਂਦੀ ਕੁੱਲ ਮਿਲਾ ਕੇ ਹੁਣ ਅਸੀਂ ਇਦਾਂ ਦੇ ਕੇਸਾਂ 'ਚ ਕੀ ਕਰੀਏ ਹੈਲਪ ਕਰਨਾ ਚਾਹੁੰਦੇ ਹਾਂ ਸਮਝ ਕੁਛ ਆ ਨਹੀਂ ਰਹੀ ਜਿੰਨਾ ਕੁ ਅਕਲ ਬੁੱਧੀ ਹੈਗੀ ਹੈ ਤੁਸੀਂ ਕੀ ਸੋਚਿਆ ਭੈਣੇ ਕੀ ਕਰਨਾ ਚਾਹੀਦਾ ਉਹਨੇ ਦਾ ਵੀਰੇ ਸੈਂਟਰ ਉਹਨੇ ਉੱਥੇ ਜਿੱਥੇ ਆਪਾਂ ਭੇਜਣਾ ਉੱਥੇ ਤਾਂ ਬੰਦਾ ਮਰਜ਼ੀ ਨਾਲ ਜਾ ਸਕਦਾ ਬਿਨਾਂ ਮਰਜ਼ੀ ਤੋਂ ਨਹੀਂ ਉਹ ਲੈਂਦੇ ਧੱਕੇ ਨਾਲ ਨਹੀਂ ਲੈਂਦੇ ਹੈਗੇ ਕੁੜੀਆਂ ਨੂੰ ਨਹੀਂ ਲੈਂਦੇ ਧੱਕੇ ਨਾਲ ਪਰ ਬੜੀ ਸ਼ਰਮ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਜਾ ਬੇਟਾ ਜਾ ਉਹਦੇ ਕੋਲੋਂ ਦੇਖ ਰਹੀ ਆ ਉੱਥੇ ਜਾ ਰੋਟੀ ਪਾ ਕੇ ਦਈਏ ਜਾ ਜੋ ਪੰਜਾਬ ਦੇ ਵਿੱਚ ਹਾਲ ਹੈਗਾ ਕੁੜੀਆਂ ਦਾ ਇੱਥੇ ਤਾਂ ਬਹੁਤ ਹੀ ਬੁਰਾ ਹਾਲ ਹੋਇਆ ਪਿਆ ਦਿਮਾਗ ਫਟਣ ਤੇ ਆਇਆ ਪਿਆ ਮੈਂ ਉਹਨਾਂ ਦੀ ਗੱਲ ਸੁਣ ਰਿਹਾ ਭੈਣ ਧੰਨ ਹੈ ਜਿਹੜੇ ਵਿਚਾਰੇ ਸਾਰੇ ਕੇਸ ਦੇਖਦੇ ਨੇ ਇੱਥੇ ਕੁੜੀਆਂ ਦੇ ਮਤਲਬ ਵਾਹਿਗੁਰੂ ਭਲਾ ਕਰੇ ਦੇਖਦੇ ਹਾਂ ਜੀ ਕੀ ਕਰਨਾ ਸੀ ਫਿਰ ਤੁਹਾਨੂੰ ਦਿੰਦੇ ਹਾਂ ਅਪਡੇਟ ਸਰਕਾਰ ਤੱਕ ਵੀਡੀਓ ਸ਼ੇਅਰ ਕਰੋ ਜਿਹੜੇ ਦਾਅਵੇ ਕਰਦੇ ਨੇ ਨਸ਼ਾ ਖਤਮ ਹੋਣ ਦੇ ਦੇਖੋ ਪੰਜਾਬ ਦੀਆਂ ਵੀਰੇ ਖਤਮ ਹੋਇਆ ਕਿਤੇ ਵੀ ਨਹੀਂ ਖਤਮ ਹੋਇਆ ਸਭ ਉਦਾਂ ਦਾ ਉਦਾਂ ਹੀ ਸਿਸਟਮ ਚੱਲ ਰਿਹਾ ਹੈ ਕਿਉਂਕਿ ਰੋਜ਼ ਇਹੀ ਕੁਝ ਆਪਾਂ ਤਾਂ ਦੇਖ ਰਹੇ ਹਾਂ ਇੱਥੇ ਬੈਠ ਕੇ ਜੇ ਖਤਮ ਹੋਇਆ ਹੁੰਦਾ ਅੱਜ ਕਿੰਨੇ ਵੀਰੇ ਚਿੱਟੇ ਦੇ ਕੇਸ ਆਏ ਆਪਣੇ ਕੋਲ 15 20 ਹੈ ਉਹ ਤੁਹਾਡਾ ਬਲੌਜ ਜੀ ਮੈਂ ਸਵੇਰ ਦੇ 15 20 ਕੇਸ ਚਿੱਟੇ ਦੇ ਆ ਚੁੱਕੇ ਆ ਮੈਂ ਦੇਖ ਕੇ ਮੈਂ ਲਿਸਟ ਦੇਖ ਕੇ ਹੈਰਾਨ ਰਹਿ ਗਈ ਵੀ ਕੀ ਬਣੂਗਾ ਰੋਜ਼ ਇੰਨੇ ਇੰਨੇ ਕੇਸ ਆਣਗੇ ਤਾਂ ਕੀ ਕਰਾਂ ਇੱਕ ਦਿਹਾੜੀ 'ਚ ਆਪਣੇ ਕੋਲ 20 20 ਕੇਸ ਆ ਚਿੱਟੇ ਦੇ ਲੈ ਲਓ ਮਾਤਾ ਜੀ ਲੈ ਲਓ ਉਹਨਾਂ ਨਾਲ ਹੋ ਗਈ ਗੱਲ ਟੀਮ ਨਾਲ ਬੈਠੋ ਮੈਂ ਕਰਦਾ 2 ਮਿੰਟ ਕਰਦਾ ਬੈਠੋ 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 ਚਿੱਟੇ ਦੇ ਕੇ ਮੁੰਡੇ ਚਿੱਟਾ ਲਾਂਦੇ ਕਿਹੜਾ ਬੰਦਾ ਬੈਠਾ ਇੱਥੇ ਨਹੀਂ ਇੱਥੇ ਨਹੀਂ ਆਏ ਹੈਗੇ ਉਹਦੇ ਵਿੱਚ ਅੱਛਾ ਫੋਨ 'ਚ ਫੋਨ 'ਤੇ ਬੁਰਾ ਹਾਲ ਹੋਇਆ ਪਿਆ ਯਾਰ ਪੰਜਾਬ ਦਾ ਪਰ ਚਲੋ ਸਾਡੀ ਟੀਮ ਕੋਲੋਂ ਜਿੰਨਾ ਕੁ ਹੋ ਪਾ ਰਿਹਾ ਸੀ ਕਰੀ ਜਾਂਦੇ ਆ ਧੰਨ ਹੈ ਬਲਜਿੰਦਰ ਭੈਣ ਤੇ ਆ ਕੁੜੀਆਂ ਲਈ ਤਾਂ ਯਾਰ ਸੋਚਣਾ ਚਾਹੀਦਾ ਇਹਨਾਂ ਨੂੰ ਤਾਂ ਆਪਾਂ ਕੰਜਕਾਂ ਕਹਿੰਦੇ ਆ ਯਾਰ ਕਹਿੰਦੇ ਭੈਣ ਤਾਂ ਭਾਵੇਂ ਦੁਸ਼ਮਣ ਦੀ ਹੋਵੇ ਉਹਨੂੰ ਵੀ ਮਾੜੀ ਅੱਖ ਨਾਲ ਨਹੀਂ ਦੇਖੀਦਾ ਇੱਥੇ ਤਾਂ ਭੈਣਾਂ ਸ਼ਰਿਆਮ ਲੁਧਿਆਣੇ ਸ਼ਹਿਰ ਦੇ ਵਿੱਚ ਸੜਕਾਂ ਤੇ ਰੁਲ ਰਹੀਆਂ ਨਸ਼ੇ ਦੀ ਉਮੀਦ ਦੇ ਵਿੱਚ ਕੀ ਹਾਲ ਹੋ ਰਿਹਾ ਖੁਦ ਉਹ 10 ਤਰੀਕ 20 25 ਉੱਥੇ ਪੁਲ ਥੱਲੇ ਰਾਤ ਨੂੰ ਸੌਂਦੀਆਂ ਆ ਇਦਾਂ ਮਤਲਬ ਇਹੀ ਹੈ ਕਿ ਆ ਮੰਗਦੀਆਂ ਹੋਣਗੀਆਂ ਜਾਂ ਗਲਤ ਹੁੰਦਾ ਉਹਨਾਂ ਦੇ ਨਾਲ ਬਿਲਕੁਲ ਗਲਤ ਨਸ਼ੇ ਦੀ ਹੋਰ ਪੂਰਤੀ ਕਿੱਥੋਂ ਕਰਨੀ ਸਹੀ ਗੱਲ ਆ ਸਹੀ ਗੱਲ ਇਦਾਂ ਹੀ ਕਰਨੀ 4-500 ਰੁਪਏ ਦੀ ਪੂੜੀ ਇੱਕ ਟਾਈਮ ਦੀ ਭੀਖ ਮੰਗ ਕੇ ਤਾਂ ਪੈਸੇ ਇਕੱਠੇ ਹੁੰਦੇ ਕਿਤੇ ਨਾ ਕਿਤੇ ਜਿਹੜੇ ਭੈਣੇ ਲੋਕ ਭੀਖ ਦਿੰਦੇ ਨੇ ਭਿਖਾਰੀਆਂ ਨੂੰ ਫਿਰ ਉਹ ਵੀ ਚਿੱਟੇ 'ਚ ਯੋਗਦਾਨ ਨਹੀਂ ਪਾ ਰਹੇ ਨੇ ਕਿਉਂਕਿ ਉਹ ਆਪਣੇ ਵੱਲੋਂ ਤਾਂ ਦਾਨ ਕਰ ਦਿੰਦੇ ਨੇ ਦੇਣਾ ਹੀ ਨਹੀਂ ਚਾਹੀਦਾ ਦਾਨ ਸਹੀ ਗੱਲ ਆ ਯਾਰ ਜਿਹੜਾ ਬੰਦਾ ਮੰਗਦਾ ਉਹ ਉਹਨੂੰ ਖਾਣ ਨੂੰ ਦੇ ਦੋ ਜੋ ਮੰਗਦਾ ਉਹਨੂੰ ਉਹ ਦੇ ਦੋ ਪੈਸਾ ਨਾ ਦੋ ਨਾਲੇ ਜੇ ਵੈਸੇ ਵੀ ਜੇ ਕੋਈ ਭਿਖਾਰੀ ਤੁਹਾਡੇ ਕੋਲ ਲੁਧਿਆਣੇ ਕੋਈ ਇਦਾਂ ਮੰਗਦਾ ਯਾਰ ਪੈਸੇ ਨਾ ਦਿਓ ਆਪਣੀ ਅਮੀਰੀ ਨਾ ਦਿਖਾਇਆ ਕਰੋ ਇਦਾਂ ਦੀ ਜਗ੍ਹਾ ਤੇ ਗੱਡੀ ਦਾ ਸ਼ੀਸ਼ਾ ਥੱਲੇ ਕੀਤਾ 100 ਦਾ ਨੋਟ ਫੜਾਤਾ 10 ਦਾ ਫੜਾਤਾ ਉਹੀ ਜਾ ਕੇ ਉਹ ਪੈਸੇ ਇੰਜੈਕਸ਼ਨ 'ਚ ਯੂਜ਼ ਹੁੰਦੇ ਚਿੱਟੇ ਦੀ ਬਰਬਾਦੀ ਤਾਂ ਅਸੀਂ ਪੰਜਾਬ ਵਾਲੇ ਆਪ ਕਰ ਰਹੇ ਜੇ ਵੱਡੇ ਦਾਨੀ ਬਣਦੇ ਇੱਥੇ ਆ ਜਾਇਆ ਕਰੋ 10 ਰੁਪਏ ਦਾ ਨੋਟ ਲੈ ਕੇ 50 ਰੁਪਏ ਦਾ 500 ਰੁਪਏ ਲੈ ਕੇ ਇੱਥੇ ਆਇਆ ਕਰੋ ਕਿਵੇਂ ਇੱਥੇ 500 ਰੁਪਏ ਨੂੰ ਦੁਨੀਆ ਮਾਰ ਰਹੀ ਆ ਉਹ ਵੀ ਜੈਨੂਅਨ ਪੇਸ਼ੈਂਟ ਇਸ ਕਰਕੇ ਭਿਖਾਰੀਆਂ ਨੂੰ ਜਾਂ ਉੱਥੇ ਜਿਹੜੇ ਤੁਹਾਡੇ ਕੋਲ ਗੱਡੀਆਂ 'ਚ ਮੰਗਣ ਵਾਲੇ ਨੇ ਖਾਸ ਕਰ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਨਾ ਪੈਸੇ ਦਿਓ ਇਹ ਲੁਧਿਆਣੇ ਵਾਲਿਆਂ ਨੂੰ ਬੇਨਤੀ ਆ ਹੱਥ ਜੋੜ ਕੇ ਭਾਰਤ ਨਗਰ ਚੌਂਕ ਹੋ ਗਿਆ ਆ ਹੀਰੋ ਬੇਕਰੀ ਚੌਂਕ ਹੋ ਗਿਆ ਸਭ ਤੋਂ ਜ਼ਿਆਦਾ ਇੱਥੇ ਮੰਗਣ ਵਾਲੇ ਜਿਹੜੇ ਹੁੰਦੇ ਨੇ ਮੇਰੀ ਬੇਨਤੀ ਹੈ ਇਹਨਾਂ ਨੂੰ ਕਿ ਇੱਦਾਂ ਦੇ ਪੈਸੇ ਨਾ ਦਿਓ ਉਹ ਨਸ਼ੇ ਦਾ ਯੂਜ਼ ਹੋ ਰਿਹਾ ਤੁਸੀਂ
ਇਹ ਪੂਰਾ ਬਰਾਬਰ ਦਾ ਕੰਮ ਚੱਲ ਰਿਹਾ। ਜਿੰਨੇ ਮੁੰਡੇ ਚਿੱਟੇ ਦੇ ਕੇਸ ਆ ਰਹੇ ਨੇ ਉਨੇ ਕੁ ਕੁੜੀਆਂ ਦੇ ਕੇਸ ਵੀ ਆਉਣੇ ਸ਼ੁਰੂ ਹੋ ਗਏ ਨੇ। ਔਰ ਇੰਜੈਕਸ਼ਨ ਲੈਣ ਦਾ ਸ਼ਿਕਾਰ ਹੈ ਜਿਹੜਾ, ਡਿਪਰੈਸ਼ਨ ਹੈ, ਘਰੋਂ ਭੱਜ ਕੇ ਵਿਆਹ ਕਰਾ ਲਿਆ, ਫੈਮਿਲੀ ਡਿਸਪਿਊਟ ਹੈ, ਕੁਛ ਵੀ ਹੈ, ਡਿਪਰੈਸ਼ਨ ਤੋਂ ਹੀ ਸ਼ੁਰੂ ਹੁੰਦਾ ਨਸ਼ਾ। ਤਾਂ ਪਲੀਜ਼ ਇਹਦੇ ਵਿੱਚ ਆਪਣੀ ਜ਼ਿੰਦਗੀ ਨਾ ਖਰਾਬ ਕਰੋ। ਇੰਨੀ ਖੂਬਸੂਰਤ ਜ਼ਿੰਦਗੀ ਵਾਹਿਗੁਰੂ ਨੇ ਦਿੱਤੀ ਹੈ, ਇਹਨੂੰ ਨਾ ਖਰਾਬ ਕਰੋ। ਜੇ ਨਸ਼ਾ ਲੈਣਾ ਹੀ ਆ ਤਾਂ ਸੇਵਾ ਦਾ ਨਸ਼ਾ ਪਾਓ। ਤਾਂ ਸ਼ਾਮ ਨੂੰ ਸਾਡੀ ਟੀਮ 7 ਵਜੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਮਣੇ ਸ਼ਹੀਦਾਂ ਸਾਹਿਬ ਦਾ ਗੁਰਦੁਆਰਾ, ਉੱਥੇ ਸਾਡੀ ਟੀਮ ਮਿਲਦੀ ਹੈ, ਇੱਥੇ ਆਓ, ਆ ਕੇ ਬੈਠੋ, ਦੇਖੋ, ਅਤੇ ਉਸ ਕੇਸ ਦਾ ਹੁਣ ਕੀ ਕਰਨਾ ਅਸੀਂ ਦੇਖਦੇ ਹਾਂ। ਬਹੁਤ ਬਹੁਤ ਧੰਨਵਾਦ ਜੀ, ਅਤੇ ਮਾਨ ਸਾਹਿਬ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਓ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਨਸ਼ਾ ਛਡਾਓ ਕੇਂਦਰ ਕੁੜੀਆਂ ਵਾਸਤੇ ਖੋਲ੍ਹਿਆ ਜਾਵੇ, ਅਤੇ ਕੁੜੀਆਂ ਨੂੰ ਨਸ਼ਾ ਛੱਡਣ ਦੇ ਵਿੱਚ ਜਿਹੜਾ ਸਹਿਯੋਗ ਪਾਇਆ ਜਾਵੇ। ਬਹੁਤ ਬਹੁਤ ਧੰਨਵਾਦ।